अस्सलाम वालेकुम चौधरी साहब। सलाम जी, सही। क्या हाल है जनाब? ठीक हो? से ठीक है। क्या हाल चाल सर? शुक्र है अल्हम्दुलिल्लाह। आज कितनी मंजियां दियां ना? मंजियां नहीं है, सुको सही तरह चार एक। अच्छा, कुछ बिकी हैं, एक दो रहनी हैं। माशाल्लाह जी, ये बड़ी खूबसूरत है। नाल क्या है? बच्चा है? हां, बच्चा है सर। अच्छा, तो किस बेची होनी है बाकी? जी हां, दो त्रै बेची हैं। तो ये क्या रेट होसी इसना सर? इसना मंगने दा 3 लाख ही है जी। अच्छा, कोई 2 लाख आखना, कोई 20 आखना, कोई 30 आखना। अच्छा अच्छा जी हां, आखने फिर अपनी अपनी मर्जी ना। तो बाकी खरीदो ही तू या जी? तकने आ पे हुन मंडी एंडी है, रमजान का महीना आया है, मंडी 10 बजे तोड़ी रहनी है। हां बिल्कुल, ये गल है। तो तकने जो को लबिया माल है, इंसान ना लबा तो अल्लाह ने वाला है। फिर अगली मंडी या पंजाब जा सकूं तू भी नहीं? अच्छा, पंजाब भी जाने? जी हां, पंजाब भी जाने। तो रमजान ही मंडी ठंडी ही रहनी है ना? हां, मंडी माल थोड़ा होना है, इसलिए लोग भी नहीं इसने रोजा रखी है, घट लोग। हां, इस वजह से मंडी थोड़ी देर होनी है। बिल्कुल, ये गल। तो बहुत शुक्रिया तो टाइम दिया जी। असन जी, अस्सलाम वालेकुम हबीब साहब। वालेकुम सलाम जनाब। जी नाज़रीन, असन कोल मौजूद ना हबीब मोल साहब, जिन्ना कोरेटन अंदर बहुत बड़ा घर बार है, इन्होंने फार्म है अपना। दो फार्म बनाए हुए हैं, एक गईया ना एक मंजिया ना। अच्छा, दो फार्म में गईया एक मंजिया। चेयरमैन हबीब मोल मारा ना। माशाल्लाह जी। तो और क्या आज माल आया मंडी च? आज बकरियां दिया सन, बड़े भारू भरी। अच्छा, ये बकरियां दिया? हां, ये सारी बकरियां हमारी है। आज बड़ा पारू नहीं आता? आज बड़े नहीं आते, वो रोजे ना, इस वजह से जरा जी रोजे जे बात भी कम होना। था तब मैं आना से जनाब कुतरे था छो माड़े फार्म है, पर चक्कर मारो कुतरे बकरियां ना फार्म में रखे, कईयां ना लादा, मंजियां ना लादा। अच्छा, जनाब भी आना से उधर रोजे बाद अच्छो ना जनाब भी खाना। सर, सर रोजे बाद जरूर तुसों ना नंबर मार को लाया मौजूद, असो जरूर रोजे बाद तुसों ना फार्म ना विजिट करसा और वीडियो भी बनासा, जनाब भी खाना खिलाई भेजसा। बहुत शुक्रिया साहब, तुसों असे टाइम दिता। मैं पंजाब तोड़ी मंडियां जाना रहना, उत्थों कईयां दुध वालियां खरीदी ते आना। अच्छा हां, जिसलै भी 28 गईयां माड़े कोल बजी। माशाल्लाह जी, माशाल्लाह जी। अस्सलाम वालेकुम नाज़रीन, उम्मीद करना तुस सारे खैरियत लाल होसो और बल होसो। मैं तुसों ना मेज़बान आबद कटाना, तुसों तकने पियो यूट्यूब चैनल वादिये बना और फेसबुक पेज। नाज़रीन, इस वक्त अस मौजूद हाँ डूंगी मवेशी मंडी और अज असा तुसों की मंडी ना व्यू करासा और व्यापारी अजलात ना गप शप भी करासा, रेट भी पुछसा, जानवरों ने बारे भी पुछसा, करी नस्ल ने करी शहर तू आए न। तो नाज़रीन, ये डूंगी मंडी है, ज़िला कोटली तहसील चरोई ना खूबसूरत शहर डूंगी है। एक रोज़ क्या मंडी ना होना, सुबह 7 लगनी है और 2 बजे तक तकरीबन रहनी है। और इस मंडी ना असा व्यू करासा और व्यापारी हजरात का गप शप करसा और रेट ने पुछसा। तो हूँ असा चलने तुसों की इस मंडी ने बारे बाकी डिटेल देने। जोड़ा जी, अस्सलाम वालेकुम जी। वालेकुम सलाम, क्या हाल है जी? ठीक ठाक जी। फिर ठीक है? तो ये तू सुना जी, लेना लेनी? बिल्कुल बिल्कुल जी, साढ़े। तो ये सर कितनी उम्र है इन्होंने? ये अजय दवंदे नहीं लगे। अच्छा, तो क्या रेट बोलने हो इन्होंने? ये मंगने 70,000 नस्ल है जी? जी नाजरी, तुम तको हरनी नस्ल है, दो बरगोटियां, बरगोटी का बरगोटा। ਕੱਕਾ ਨੇ ਜੀ, ਇੱਕ ਹੀ ਨਸਲ ਆ ਉਹ ਇੱਧਰ ਜਾਣਾ? ਇਹ ਨਹੀਂ ਨਸਲ ਆ ਜੀ, ਨਹੀਂ ਨਸਲ ਆ, ਤੁਸੀਂ ਨਹੀਂ ਭਾਈ ਉਹਨਾਂ ਨਹੀਂ ਉਹਨਾਂ ਭਾਈ ਉਹਨਾਂ ਨੇ। ਅਸਲਾਮ ਵਾਲੇਕੁਮ ਜੀ, ਕਹਿਲਾ ਜਨਾਬ ਠੀਕ ਹੋ? ਸੇ ਠੀਕ ਹੈ, ਕੋਈ ਆਪਣਾ ਤਾਰਫ ਕਰੋ ਪਹਿਲਾਂ ਜਨਾਬ। ਬੜਾ ਨਾ ਜਾਵੇ ਦਾ। ਅੱਛਾ, ਮੈਂ ਕੋਟਲੀ ਹੋਣਾ। ਕੋਟਲੀ ਚੋਂ ਸ਼੍ਰੀ ਤੋਂ? ਜੀ ਜੀ, ਹਾਂਜੀ, ਬੜੀਆਂ ਰੋਟੀਆਂ ਪਰ ਵਪਾਰ ਕਰਨੀ ਜੀ ਜੀ। ਅੱਛਾ, ਦਾਰ ਮੰਡੀ ਚ ਸ਼੍ਰੀ ਹੋ? ਹਰ ਮੰਡੀ ਇਨਸ਼ਾਅੱਲਾ। ਕੱਕਾ ਅੱਜ ਆਂਦਾ ਤੁਸੀਂ? ਇਹ ਗੋਟੇ ਆਂਦੇ, ਗੋਟੇ ਇਹ ਸਾਰੇ ਤੁਸੋਂ ਨੇ ਨਾ? कितने आंदे ने आज? तो फूल लगा ना 45। अच्छा, व्यापार मुकम्मल करनी हो या हल्का? मुकम्मल मुकम्मल।
ਅੱਛਾ ਹਰ ਮੰਡੀ ਜਾ ਰਹੇ ਹੋ ਹਰ ਮੰਡੀ ਚਾਹ ਕਿਆ ਨੰਬਰ ਹੈ ਸਰਕਾਰ ਨਾਲ 4047 ਅੱਛਾ 5547 ਅੱਛਾ 129 ਤਾਂ ਜੇ ਸਾਰੇ ਨਾਜ਼ਰੀਨ ਹੀ ਵੀਡੀਓ ਜੇ ਸਾਰੇ ਤੱਕ ਹੈ ਬੈਰੂਨੀ ਮੁਲਕੀ ਪਾਕਿਸਤਾਨ ਕਸ਼ਮੀਰ ਸਾਰੀ ਦੁਨੀਆ ਤੱਕ ਹੀ ਰਹਿੰਦਾ ਜੇ ਤੁਸੀਂ ਨਾਲ ਕੋਈ ਰਾਬਤਾ ਕਰਨ ਤੇ ਨਿਆਲ ਨਜ਼ਰ ਤਾਂ ਬਰਗੋਟੇ ਦਾ ਜਾਂ ਕੋਈ ਘਰ ਰੱਖਣਾ ਜਿਹਦਾ ਮਰਜ਼ੀ ਨੰਬਰ ਲਾਈ ਹੋ ਰਿਹਾ ਜਨਾਬ ਜੀ ਤੁਸੀਂ ਰਾਬਤਾ ਕਰਨਾ ਜ਼ਰੂਰ ਡੀਲ ਕਰੇ ਤਾਂ ਬਹੁਤ ਸ਼ੁਕਰੀਆ ਤੁਹਾਨੂੰ ਟਾਈਮ ਦੇਣ ਲਈ ਮਾਸ਼ਾਅੱਲਾ ਜੀ ਨਾਜ਼ਰੀਨ ਇੱਕ ਬਰਗੋਟਾ ਵੀ ਸ਼ੇਰੀ ਨਸਲ ਨਾਲ ਇਹਨਾਂ ਨੇ ਮਾਲਕ ਨਾਲ ਅਸਾਂ ਗੱਪ ਸ਼ੱਪ ਕਰਦੇ ਹਾਂ ਮਾਲਕ ਜਾਣੇ ਪਛਾਣੇ ਅਸਲਾਮ ਵਾਲੇਕਮ ਜੀ ਕੀ ਹਾਲ ਹੈ ਜਨਾਬ ਸੇ ਠੀਕ ਹੈ ਤਾਂ ਤਾਰਫ ਕਰੋ ਆਪਣਾ ਕਿਆ ਨਾਂ ਤੁਸੀਂ ਨਾ ਨਾਮ ਵਾਲਾ ਰਾਜਾ ਇਮਤਿਆਜ਼ ਉਸ ਪੱਕਾ ਆ ਰਾਜਾ ਅੱਛਾ ਨਾ ਮੋਏ ਵੇ ਕੀ ਬੋਲਣ ਬਲ ਕਰ ਤਾਂ ਬੋਲੋ ਨਾ ਖੁੱਲੀ ਜੀ ਖੁੱਲੀ ਦਾ ਬੋਲੋ ਨਾ ਜੀ ਕਿਉਂ ਹੈ ਰੋਜ਼ਾ ਜੀ ਰੋਜ਼ਾ ਰੋਜ਼ਾ ਰੱਖਿਆ ਅੱਜ ਮੰਡੀ ਜਾਂਦਾ ਤੁਸੀਂ ਮੈਂ ਬੱਕਰਾ ਆਂਦਾ ਅੱਜ ਬੱਕਰਾ ਆਂਦਾ ਜੀ ਤੇ ਵਪਾਰ ਕਰਨੀ ਹੋ ਵਪਾਰ ਕਰਨਾ ਬਾਲੀ ਬੱਕਰੀਆਂ ਬੱਕਰੇ ਨਾ ਜੀ ਮੈਂ ਮੰਝੀਆਂ ਨਾ ਮੰਝੀਆਂ ਨਾ ਹਾਂ ਚਾਰ ਮੰਡੀ ਜਿਛਨੇ ਹੋ ਹਰ ਮੰਡੀ ਤੇ ਨੰਬਰ ਬੋਲੋ ਆਪਣਾ 03347 ਅੱਛਾ 43 84 574 ਅੱਛਾ ਅੱਜ ਬੱਕ ਬਰਗੋਟਾ ਆਂਦਾ ਇਸ ਦੀ ਉਮਰ ਕਿੰਨੀ ਹੈ ਉਮਰ ਹੈ 9 ਮਹੀਨੇ 9 ਮਹੀਨੇ ਨਾ ਤਾਂ ਕੀ ਰੇਟ ਹੈ ਸਨਾ ਮੰਗਣਾ ਤਾਂ 50,000 ਹੀ ਹੈ ਅੱਛਾ ਮੰਗਣਾ ਕੀ ਕੀ ਰੇਟ ਲਗਾ ਲਗਾ 20,000 20,000 ਹਾਂ ਬਹੁਤ ਫਰਕ ਹੈ ਨਾ ਬਹੁਤ ਪਾੜਾ ਹੈ ਜੇ ਤੁਸੀਂ ਬਹੁਤ ਜ਼ਿਆਦਾ ਬੋਲੀ ਹੋ ਪਰ ਮੈਂ ਜ਼ਿਆਦਾ ਬੋਲੇ ਤਾਂ ਕਿਤਨੇ ਨਾ ਫਾਈਨਲ ਵੇਚੋ ਦਿਲ ਤਾਂ ਹੀ ਹੈ 35 ਵਿਕੀ ਜਾ ਚੰਗਾ ਆ ਅੱਛਾ ਅੱਛਾ 35 ਦਾ ਤਰੀਆਂ ਦੇ ਜੀ ਨਾ ਜਰੀਨ ਤੱਕੀ ਚ ਕੋਈ ਤੁਹਾਨੂੰ ਬਰਗੋਟਾ ਸ਼ੇਰੀ ਨਸਲ ਨਾ ਬਿੱਤਲ ਉਹ ਭਾਈ ਹੋਰ 50,000 ਰੁਪਇਆ ਮੰਗਣੇ ਨਾ ਮੁੱਲ 20-25 ਲੱਗੀ ਚੁੱਕਿਆ ਤਾਂ ਆਣੇ ਨੇ 35 ਨੇ ਬਿੱਤਲ ਅਸਲਾਮ ਵਾਲੇਕਮ ਜਨਾਬ ਕੀ ਹਾਲ ਹੈ ਅੱਲਾ ਦਾ ਸ਼ੁਕਰ ਹੈ ਜਨਾਬ ਕਿਆ ਨਾਮ ਜਨਾਬ ਨਾ ਅਮਜਦ ਜਨਾਬ ਅਮਜਦ ਤੱਕਰ ਹੀ ਜਗੋ ਅਛਨੇ ਹੋ ਆਸਾ ਮਾਈ ਤੋਤੀ ਨੇ ਦਰਬਾਰ ਤੋਂ ਮਾਈ ਤੋਤੀ ਨੇ ਦਰਬਾਰ ਤੋਂ ਤੱਕਿਆ ਅੱਜ ਆਂਦਾ ਮੰਡੀ ਚ ਆ ਜਨਾਬ ਐਸੇ ਸੱਤ ਭਾਰੂ ਆਉਂਦੇ ਨੇ ਨਾ ਇਹ ਆ ਪਟ ਤੱਕ ਹੋ ਮਾਸ਼ਾ ਅੱਲਾ ਜੀ ਜਨਾਬ ਐਲੀਆ ਦੰਦੂ ਚ ਅਜੇ ਬਿੱਤਲ ਹੈ ਇਹ ਸਾਰੀਆਂ ਤੁਸੀਂ ਇਹ ਜਿਹੜੀ ਆ ਇਹ ਬਰਗੋਟਾ ਹੋਈ ਆ ਜੀ ਅੱਛਾ ਇਹ ਵੀ ਪੱਟ ਹੋ ਗਈ ਤੇ ਕਿਤਨੇ ਭਾਰੂ ਹੁੰਦੇ ਨੇ ਅੱਜ ਅੱਜ ਆਉਂਦੇ ਸਨ ਜਨਾਬ ਕੋਈ 10 ਇੱਕ ਦਾ 4 ਵੇਚ ਛੋੜੇ 6 ਰਹਿਣੇ ਅੱਛਾ ਤਾਂ ਕਿਆ ਕਿਆ ਰੇਟ ਬੋਲਨੇ ਉਹਨਾਂ ਨੇ ਰੇਟ ਇਹ ਪੱਟ ਤੋਂ ਕੋਣ ਜਨਾਬ ਆ ਲਿਆ ਇਸ ਨੂੰ 50,000 ਰੁਪਇਆ ਮੁੱਲੇ ਮੀਨ ਇਸ ਨੂੰ 50,000 ਮੀਨ ਗੱਬਣ ਹੈ ਤਾਂ ਇਹ ਸੁਣੋ ਜਨਾਬ ਆ ਲਿਆ 5,500 ਦੁੱਧ ਫੜੀ ਹੈ ਗੱਬਣੀਏ ਫੜੀ ਹੈ 5,500 ਇਹ ਜਿਹੜੀ ਹੈ ਅਠਾਰਾਂ ਹਜ਼ਾਰ ਰੁਪਇਆ ਦਾ ਕਿਤਨੇ ਨੂੰ ਤਾਂ 10-12 ਭਾਰੂ 2 ਬੱਕਰੇ ਰੱਖੇ 2-2 ਲੱਖ ਦਾ ਬੱਕਰਾ ਆ ਕੋਈ ਬਿੱਤ ਨਸਲ ਨਾ ਬਿੱਤ ਲਾ ਸ਼ੇਰੇ ਰੰਗੇ ਉਹ ਕੀ ਨਾਮ ਨੇ ਤੇ ਉਹ ਅਸ ਬੱਕਰੀਆਂ ਦੇ ਰੱਖੇ ਜਨਾਬ ਵਾਲੀ ਦਾ ਬੱਕਰੀਆਂ ਲਵਾਣੇ ਅੱਗੇ ਬੱਚੇ ਲਵਾਈ ਦਾ ਫਿਰ ਵੇਚਣੇ ਆ ਅੱਛਾ ਫਿਰ ਵੇਚਣੇ ਉਹ ਤੇ ਛੱਡਾਂ ਚਲੋ ਤੁਸੀਂ ਉਹਦਾ ਵਿਜ਼ਿਟ ਕਰਸਾਂ ਤੇ ਨੰਬਰ ਬੋਲੀ ਛੋੜੋ ਆਪਣਾ ਨੰਬਰ 0303 ਅੱਛਾ 52-94-158 ਆ ਕੋਈ ਬੱਕਰਾ ਨਿਆਜ਼ਾ ਸ਼ਜ਼ਾ ਚਾਹੀਦਾ ਹੋਵੇ ਬੱਕਰੀਆਂ ਲਵਾਣੇ ਦਾ ਜਨਾਬ ਆਉਣੋ ਚੰਗੇ ਬੱਕਰੇ ਬੜੇ ਬਿਹਤਰ ਰੱਖੇ ਵੇ ਬੱਕਰੀਆਂ ਗੱਭਣ ਮਧਰੂ ਵੇ ਜਿਲੇ ਹੋਣੀਆਂ ਨੂੰ ਉਸਲੇ ਵੇਚਣੇ ਆ ਸ਼ੈਡ ਰੱਖਿਆ ਸੋਹਣਾ ਪੂਰੇ ਅੱਛੋ ਜਨਾਬ ਤੁਸੀਂ ਸਾਡੇ ਛੱਡਿਆਂ ਨਾਲ ਵਿਜ਼ਿਟ ਕਰੋ ਆ ਕਿਸੇ ਦੀ ਜ਼ਰੂਰਤ ਵੇ ਇਸ ਨੰਬਰ ਪਰ ਜਨਾਬ ਰਾਬਤਾ ਕਰ ਸਕਣਾ ਹਰ ਤਰ੍ਹਾਂ ਦੀ ਬੱਕਰੀ ਲੱਭ ਸੀ ਇਹ ਜਿਹੜਾ ਬੱਕਰੀ ਤੋਂ ਬਿੱਤਰ ਰੱਖੇ ਨੇ ਬੜੇ ਤੁਸੀਂ ਆਪਣੀ ਬੱਕਰੀਆਂ ਲਵਾਣੇ ਤਾਂ ਰੱਖੇ ਨੇ ਜਾਂ ਆਮ ਵੀ ਨਹੀਂ ਆਮ ਵੀ ਅਸ਼ਨੀਆਂ ਨਾਲ 2,1500-2,500 ਰੁਪਇਆ ਕਿੰਨੇ ਲਵਾਣੇ ਨੇ ਅਜੇ ਇੱਕ ਬੱਕਰੀ ਨਾਲ ਹਾਂ ਅੱਛਾ ਤਾਂ ਬਹੁਤ ਸ਼ੁਕਰੀਆ ਤੁਸੀਂ ਨਾ ਅਸਾਂ ਤੁਸੀਂ ਆਪਸਾਂ ਛੱਡਿਆ ਪਰ ਵਿਜ਼ਿਟ ਕਰਸਾਂ ਠੀਕ ਹੈ ਜਨਾਬ ਲਾਸਟ ਵੀ ਅੱਛਾ ਜਨਾਬ ਬਹੁਤ ਸ਼ੁਕਰੀਆ ਜੀ ਅਸਲਾਮ ਵਾਲੇਕਮ ਜੀ ਵਾਲੇਕਮ ਸਲਾਮ ਜੀ ਜਨਾਬ ਕੀ ਹਾਲ ਹੈ ਜੀ ਅਲਹਮਦੁਲਿਲਾ ਜੀ ਸੇ ਠੀਕ ਹੈ ਸ਼ੁਕਰ ਅੱਲਾ ਦਾ ਨਾ ਜਨਾਬ ਨਾ ਅਬਦੁਲ ਅਮੀਰ ਜਨਾਬ ਅਬਦੁਲ ਅਮੀਰ ਦਾ ਕਰ ਜੀ ਕੁਛ ਨਹੀਂ ਹੋ ਮੈਂ ਕੋਟਲੀ ਦੀ ਜਨਾਬ ਕੋਟਲੀ ਤੋਂ ਅੱਛਾ ਬੱਕਰੀਆਂ ਬਰਗੋਟੇ ਦਾ ਵਪਾਰ ਸ਼ੁਰੂ ਕਰਦੇ ਜੀ ਜੀ ਅੱਛਾ ਤਾਂ ਬਾਕੀ ਵਪਾਰ ਕਰਨੇ ਹੋ ਖਾਲੀ ਸਿਰਫ ਜੀ ਬਾਈ ਆ ਬੱਕਰੀਏ ਬਰਗੋਟੇ ਘਰ ਮੰਡੀ ਜਾਈ ਰਹੇ ਹੋ
ਹਾਂ ਹਰ ਮੰਡੀ ਤੇ ਕਿਹ ਆ ਜਾਂਦਾ ਕਿਤਨੇ ਭਾਰੂ ਹੁੰਦੇ ਨੇ ਆਈ ਮਾਰੇ ਕੋਲ ਇਸੇ ਵਿੱਚ 6 ਯਾਈ ਭਾਈ ਆ ਕਹਿੰਦੇ 6 ਹਾਂ ਤੇ ਕਰੀ ਕਰੀ ਨਸਲ ਨੇ ਨਾ ਓਏ ਮੁਖਤਲਿਫ ਨਸਲਾਂ ਤੁਸੀਂ ਸਾਹਮਣੇ ਹੀ ਤੱਕ ਕਿਨੋਂ ਨੇ ਕਰੀ ਕਰੀ ਨਸਲ ਕੋਈ ਸਿੰਧੀ ਜੀ ਦਾ ਕੋਈ ਭੇੜੀਆਂ ਨਾ ਅੱਛਾ ਕੋਈ ਸਿੰਧੀ ਦਾ ਕੋਈ ਭੇੜੀਆਂ ਤੇ ਕੋਈ ਡਾਗੜ ਪਿੱਤਲ ਵੀ ਹੈ ਨਾ ਇਹ ਸਪਲਾਈ ਨਾ ਮਾਲ ਹੈ ਕੁਝ ਸਪਲਾਈ ਨਾ ਮਾਲ ਹੈ ਹਾਂ ਇਹ ਸੇਲ ਆਈ ਹੈ ਇਹ ਸਪਲਾਈ ਨਾ ਕੋਈ ਕੋਈ ਪ੍ਰੈਸ਼ਰ ਥੀਏਟਰ ਦੀ ਹਾਂ ਕੋਣ ਹੈ ਲੀਆਂ ਤੇ ਕੁਝ ਰੱਖਣਾ ਨਹੀਂ ਕੁਝ ਪ੍ਰੈਸ਼ਰ ਥੀਏਟਰ ਦੀ ਕੋਣ ਹੈ ਨਹੀਂ ਕੁਝ ਰੱਖਣਾ ਨਹੀਂ ਪ੍ਰੈਸ਼ਰ ਥੀਏਟਰ ਜੇ ਹੋਣੀ ਹੈ ਕਿ ਪ੍ਰੈਸ਼ਰ ਥੀਏਟਰ ਉਹ ਆ ਕਿ ਜਿੱਥੇ ਅਸਾਂ ਸਭਾ ਕਰਦੇ ਹਾਂ ਹਾਂਜੀ ਤਾਂ ਕੀ ਰੇਟ ਬੋਲੇ ਉਹਨਾਂ ਨੇ ਉਹ ਰੇਟ ਪੁੱਤਲੀ ਕਿਸੂਣ ਲੈ ਨੇ ਇਸਲੇ ਜਿਹੜਾ ਅਸ਼ਰਾ ਆਲਾ ਪਿਆ ਵਾ ਮੁਕਤੀ ਦੇ ਛੋੜਿਆ ਕੋਈ ਹੁਣ ਦਿਲ ਲੱਭਣੀ ਕੋਈ ਨਹੀਂ ਪਿਛੋਂ ਇਹ ਗੱਲ ਉਹ ਖਾਰ ਮੇਰਾ ਨਾ ਮੋਬਾਈਲ ਨੰਬਰ ਲਿਖੋ ਮਾੜਾ ਵੀ ਲਿਖੋ ਬੋਲੋ 0341 8087 ਮੋਟਾ ਗੋਸ਼ ਕਿਨਾ ਨਿੱਕਾ ਕਿਨਾ ਗਾਈ ਨਾ ਦਾਦਾ ਨਾ ਬੱਚੇ ਨਾ ਮੰਜੀ ਨਾ ਝੋਟੀ ਨਾ ਬੱਕਰੀਆਂ ਨਾ ਪੱਠਾ ਨਾ ਕੋਈ ਮਸਲਾ ਨਹੀਂ ਸ਼ੁਕਰੀਆ ਤੁਸੀਂ ਰਾਬਤਾ ਕਰ ਸੋ ਸਾਡੇ ਨਾਲ ਅਸਲਾਮ ਵਾਲੇਕਮ ਜਨਾਬ ਵਾਲੇਕਮ ਸਲਾਮ ਜੀ ਸਰ ਪਹਿਲਾਂ ਠੀਕ ਹੋ ਠੀਕ ਠਾਕ ਸਰ ਪਹਿਲਾਂ ਤਾਰਫ ਕਰੋ ਸਾਰੇ ਨਾਜ਼ਰੀਨ ਨੇ ਤੁਸੀਂ ਜਨਾਬ ਸਦਰ ਨਾਸ ਵਾਲਾ ਦਾ ਅਸਾਂ ਬਰੋਡ ਗਾਲਾ ਰਹਿਣੇ ਆ ਡੂੰਗੀ ਮੰਡੀ ਜਾਂ ਇਸ ਵੇਲੇ ਅੱਛਾ ਤੇ ਕਿਆ ਬਹਿਲਾ ਆਂਦੇ ਆ ਅੱਜ ਬਹਿਲਾ ਆਂਦੇ ਮਾਸ਼ਾਅੱਲਾ ਜੀ ਬਹੁਤ ਖੂਬਸੂਰਤ ਬਹਿਲਾ ਦਾ ਕਿਤਨੀ ਉਮਰ ਹੈ ਸਰ ਜੀ ਬਹਿਲਾ ਇਹਦਾ 2 ਸਾਲਾਂ ਨੇ ਦਵੰਦਾ ਲਗੇ ਦਵੰਦਾ ਕੱਚਾ ਦਵੰਦਾ ਲਗੇ ਅੱਛਾ ਅੱਛਾ ਉਹ ਦਵੰਦਾ ਕਿਆ ਇਸ ਦਾ ਰੇਟ ਹੈ ਰੇਟ 2 ਲੱਖ ਰੁਪਏ ਮੰਗਨੇ 2 ਲੱਖ ਫਾਈਨਲੀ ਪਿਆਰ ਮੁਹੱਬਤ ਆ ਚਲੋ ਫੇ ਗੁੰਜਾਇਸ਼ ਕਰੀ ਇਨਸਾਨ ਠੀਠਾ ਪੰਛਾ ਤਾਂ ਇਹ ਵਪਾਰ ਮੁਕੰਮਲ ਕਰਨੇ ਹੋ ਜਾਂ ਕੋਈ ਨਹੀਂ ਨਹੀਂ ਵੈਸੇ ਘਰ ਹੈ ਨਾ ਅਸੀਂ ਤਾਂ ਵੈਸੇ ਹੀ ਆਂਦਾ ਸ਼ਾਂਗੀ ਦੇ ਅੱਛਾ ਤੇ ਉਹ ਸਭ ਕਹਿ ਰਹਾ ਜੀ ਕਹਿ ਰਹੇ ਇਸ ਮੰਡੀ ਨਾ ਬਾਰੀ ਸਰ ਕੋਈ ਮੰਡੀ ਮਾਸ਼ਾਅੱਲਾ ਠੀਕ ਹੈ ਜੀ ਅੱਛਾ ਹਾਂ ਮਾਲ ਡੰਗਰ ਬਿਕਣਾ ਠੀਕ ਹੈ ਨਾ ਹੋਰ ਸਭ ਕਹਿ ਰਹੇ ਤਾਂ ਸ਼ੁਕਰੀਆ ਤੁਹਾਨੂੰ ਠੀਕ ਹੈ ਮੇਰੇ ਜੀ ਅਸਲਾਮ ਵਾਲੇਕਮ ਜਨਾਬ ਵਾਲੇਕਮ ਸਲਾਮ ਜੀ ਕੀ ਹਾਲ ਹੈ ਸਰ ਠੀਕ ਹੋ ਜੀ ਅੱਲਾ ਸ਼ੁਕਰ ਹੈ ਸਰ ਸਭ ਤੋਂ ਪਹਿਲਾਂ ਤੋਂ ਤਾਰਫ ਕਰੋ ਸਾਰੇ ਨਾਜ਼ਰੀਨ ਹੀ ਤਾਰਫ ਸੇਰੀ ਘਰ ਨਾ ਅੱਛਾ ਆ ਦਾ ਇਤਾ ਆਰਫ ਤੇ ਅਸ਼ਨੇ ਮੰਡੀ ਡੰਗਰ ਚੰਗਣਾਣੀ ਨਾ ਅੱਛਾ ਹਾਂ ਤਾਂ ਅੱਜ ਕਿਤਨੇ ਡੰਗਰ ਆਂਦੇ ਨੇ ਆ 6 ਆਂਦੇ ਸਨ ਬਗੈਰ ਵੇਚੀ ਬੈਠੇ ਆ ਇੱਕ ਗਾਂ ਰਹਿਣੀ ਆ ਇੱਕ ਬਹਿੜਾ ਅੱਛਾ ਇੱਕੋ ਬਹਿੜਾ ਰਹਿਣਾ ਤੇ ਇੱਕ ਇੱਕ ਗਾਂ ਰਹਿਣੀ ਆ 6 ਆਂਦੇ ਸਨ 4 ਵੇਚੀ ਛੋੜੇ ਤੁਸੀਂ ਤੇ ਇਸ ਦੰਦਾ ਨਹੀਂ ਕਿਹਾ ਕਿ ਮੋਤੇ ਸਰ ਦੰਦਾ ਨਾ 2.5 ਲੱਖ ਮੰਗਣੇ ਆ ਮਗਰ 2 ਲੱਖ ਲਗੀ ਗਿਆ ਨਹੀਂ ਦਿੱਤਾ ਅੱਛਾ 2 ਲੱਖ ਰੇਟ ਲਗਾ ਤਾਂ ਤੁਸੀਂ ਮੰਗਣੇ ਹੋ ਤਾਂ ਕਿਤਨੇ ਫਾਈਨਲ ਵੇਚਣਾ ਚਾਹਣੇ ਹੋ ਤਕਨੇ ਉਹ ਰੇਟਾ ਪਰ ਹੀ ਆ ਨਾ ਜਿਹੜਾ ਕੋਈ ਸੇ ਰੇਟ ਦੇ ਸੀ ਉਸੇ ਹੀ ਦੇਸਾਂ ਅੱਛਾ ਜਦ ਵੈਸੇ ਤੁਸੀਂ ਕੀ ਖਿਆਲ ਹੈ ਤੁਸੀਂ ਨਾ ਇਹ ਮਤਲਬ ਢਾਈਆਂ ਨਹੀਂ ਵੇਚਣਾ ਜਾਂ ਉਸ ਤੋਂ ਥੱਲਾ ਹੀ ਹੋ ਗਿਆ ਚਲੋ ਕੋਈ ਕਿੰਨਾ ਲਾਵੇ ਕੋਈ 10 20 ਦਾ ਘੱਟ ਵੱਧ ਬੰਦਾ ਕਰੇ ਕਿੰਨਾ ਅੱਛਾ ਜੀ ਤੇ ਮਾਸ਼ਾਅੱਲਾ ਤੇ ਇਸ ਗਾਈ ਨਾ 85000 ਹੀ ਮੰਗਣੇ ਆ 85000 ਜਾਇਜ਼ ਜਾਇਜ਼ ਰੇਟ ਇਹ ਕਾਸਾ ਵੀ ਆਣੇ ਅਗਲੇ ਬੰਦੇ ਫਾਇਦਾ ਹੋਵੇ ਮਾਸ਼ਾਅੱਲਾ ਜੀ ਦਾ ਹੈ ਬੱਚਾ ਨਾਲ ਸੁਣਾ ਨਹੀਂ ਨਹੀਂ ਗੋਸ਼ਤ ਵਾਲੀ ਹੈ ਆ ਗੋਸ਼ਤ ਵਾਲੀ ਹੈ ਦਵਾਈ ਵਾਲੀ ਹੈ ਦਵਾਈ ਹੈ ਅੱਛਾ ਜੀ ਤਾਂ ਜਨਾਬ ਨੰਬਰ ਬੋਲੋ ਨਾ ਨੰਬਰ 0308 ਅੱਛਾ 5165 ਤਾਂ ਤੁਸੀਂ ਜ਼ਰਾ ਹਰ ਮੰਡੀ ਜਸਨੇ ਮੇਰੇ ਕੋਲ ਪਈਆਂ ਤੁਸਾਂ ਨਾਲ ਜੀ ਕੱਲ ਖਾਰੀਆਂ ਗਏ ਸਾਂ ਜਿੱਥੇ ਆਈ ਆ ਅੱਛਾ ਸਰ ਹਰ ਮੰਡੀ ਰੂਟ ਹੋਣਾ ਹੈ ਅੱਛਾ ਜੀ ਬਹੁਤ ਸ਼ੁਕਰੀਆ ਤੁਸੀਂ ਟਾਈਮ ਦਿੱਤਾ ਸਰ ਅਸਲਾਮ ਵਾਲੇਕਮ ਜੀ ਵਾਲੇਕਮ ਸਲਾਮ ਜੀ ਜਨਾਬ ਕੀ ਹਾਲ ਹੈ ਠੀਕ ਠਾਕ ਜੀ ਤਾਂ ਜਨਾਬ ਕੋ ਸਾਰੇ ਨਾਜ਼ਰੀਨ ਪਹਿਲਾਂ ਤਾਰਫ ਕਰੋ ਆਪਣਾ ਤਾਰਕ ਨਾਜ਼ ਜੀ ਕਨੇਲੀ ਘਰ ਅੱਛਾ ਤਾਰਕ ਸਾਹਿਬ ਕਨੇਲੀ ਤੋਂ ਅਚਨੇ ਤਾਂ ਕਿਤਨੇ ਡੰਗਰ ਆ ਜਾਂਦੇ ਨਾ ਇਹ ਡੰਗਰ ਸਾਰੇ ਆਉਂਦੇ ਮਾਸ਼ਾਅੱਲਾ ਜੀ ਇਹ ਸਾਰੇ ਤੁਸੀਂ ਡੰਗਰ ਤੇ ਕਿਤਨੇ ਡੰਗਰ ਨਾ ਅੱਜ ਇੱਕ ਤਰਾ ਗੱਡੀਆਂ ਫੋਟੋ ਆਉਂਦੀਆਂ ਨਾ ਤਰਾ ਗੱਡੀਆਂ ਆਉਂਦੀਆਂ ਤਾਂ ਕੋਈ ਵੇਚੇ ਆ ਨਹੀਂ ਆ ਜੀ ਕੋਈ ਵੇਚੇ ਅੱਛਾ ਵੇਚੇ ਤੇ ਸਹੀਆਂ ਗਈਆਂ ਬੱਚੇ ਨੇ ਸਭ ਗਈਆਂ ਕੋਣੇ ਨਹੀਂ ਤਾਂ ਜਨਾਬ ਉਹ ਫਾਰਮ ਰੱਖਿਆ ਜਾਂ ਨਹੀਂ ਵਪਾਰ ਕਰਨੇ ਆ ਵਪਾਰ ਕਰਨੇ ਆ
ਤੁਹਾਡਾ ਨੰਬਰ ਬੋਲ ਜੀਰੋ ਆਪਣਾ 4488-82-880 ਅੱਛਾ ਜੀ ਕਿਹਦੇ ਵੇਦਰ ਇਹ ਇਸ ਨਾਲ 1,10,000 ਵੀ ਦੇਸੀ ਨਾਲ ਮਿਹਨਤ ਕਰਨਾ ਤੇ ਇਹ ਕਿਤਨੇ ਗ੍ਰੇਟ ਇੰਜਨ ਸਾਰੇ ਜੀ ਕਿਹੜੇ ਰੇਟ ਹੀ ਜੋ ਸਨ ਰੇਟ ਮੁਖਤਲਿਫ ਹੁੰਦੇ ਜੀ ਕੁਛ 31 ਹੈ ਕੁਛ 20 ਹੈ ਕੁਛ 10 ਹੈ ਅੱਛਾ ਕਿਆ ਮੁਹੱਬਤ ਹੋਣਾ ਨਾ ਜੀ ਪਿਆਰ ਮੁਹੱਬਤ ਹੋਸੀ ਹਜ਼ਾਰ ਮੰਡੀ ਜਸ਼ਨੀ ਜੀ ਹਰ ਹਫਤਾ ਹੈ ਅੱਛਾ ਬਹੁਤ ਸ਼ੁਕਰੀਆ ਤੁਹਾਨੂੰ ਟਾਈਮ ਦਿੱਤਾ ਜੀ ਬਹੁਤ ਮਿਹਰਬਾਨੀ ਅਸਲਾਮ ਵਾਲੇਕਮ ਜੀ ਵਾਲੇਕਮ ਸਲਾਮ ਯਾਸਰ ਜੀ ਠੀਕ ਹੋ ਜੀ ਠੀਕ ਕੀ ਹਾਲ ਚਾਲ ਨਾ ਅੱਲਾ ਨਾ ਸਿਹਤ ਖੈਰ ਹੈ ਅੱਜ ਕਿਤਨੇ ਬੱਚੀਆਂ ਆਂਦੀਆਂ ਸਰ ਸਰ ਬੱਚੀਆਂ ਕੋ ਇਹੀ 10 ਹੈ ਤਾਂ ਕੋ 7 ਰਹਿ ਗਈਆਂ 3 ਦੇ ਦਿੱਤੀਆਂ ਅੱਛਾ 10 ਆਂਦੀਆਂ ਨੇ ਮਾਸ਼ਾਅੱਲਾ ਜੀ ਅੱਜ ਬੜੀ ਖੂਬਸੂਰਤ ਬੱਚੀਆਂ ਆਂਦੀਆਂ ਸਰ ਤਾਂ ਕਿਤਨੀਆਂ ਬੱਚੀਆਂ ਭਾਈ ਯਾਸਰ ਜੀ 3-4 ਬੱਚੀਆਂ ਅੱਛਾ 4 ਬੱਚੀਆਂ ਜਿਹੜੀਆਂ ਨੇ 10 ਆਂਦੀਆਂ ਸਨ ਜਾ ਤੇ ਇਹ ਕਿਤਨਾ ਹੁਣ ਮੁੱਲਾਂ ਨੀਆਂ ਜਿਹੜੀਆਂ ਰਹਿੰਦੀਆਂ ਨੇ ਮੁਤਲੇ ਮੁੱਲ ਹੈ ਜੀ ਇਹਨਾਂ ਬੱਚੀਆਂ ਦਾ 45-45 ਹਜ਼ਾਰ ਮੰਗਦੇ ਆ ਅੱਛਾ ਇਹਨਾਂ ਦਾ 45-45 ਹਜ਼ਾਰ ਨਿੱਕੀਆਂ ਨਾਲ ਇੱਕ ਨਾਲ 32 ਮੰਗਦੇ ਆ ਇੱਕ ਨਾਲ 33 ਮੰਗਦੇ ਅੱਛਾ ਇਸ ਨਾਲ 32 ਉਸ ਨਾਲ 33 ਤਾਂ ਉਹ 45-45 ਹਜ਼ਾਰ ਨੇ ਤਾਂ ਇਹ ਜਿਹੜੀ ਹੈ ਗੋਰੀ ਬੱਚੀ ਨਾਲ 60,000 ਰੁਪਈਆ 60 ਪਰਲੀਆਂ ਦੋਆ ਨਾਲ 42-42 ਹਜ਼ਾਰ ਰੁਪਈਆ ਪਰਲੀਆਂ ਦੋਆ ਨਾਲ 42-42 ਹਜ਼ਾਰ ਰੁਪਈਆ ਤਾਂ ਉਹ ਵੀ ਤੁਸੀਂ ਨਹੀਂ ਉਹ ਨਿੱਕੀ ਜਿਹੜੀ ਉਹ ਵੇਚ ਛੱਡੀ ਉਹ ਵੇਚ ਛੱਡੀ ਹੈ ਮਾਸ਼ਾਅੱਲਾ ਜੀ ਬੜੀ ਖੂਬਸੂਰਤ ਜੀ ਉਹ ਕਿਤਨੇ ਵੇਚੀ ਹੈ ਉਹ 30,000 30,000 ਨੇ ਅੱਛਾ ਅੱਛਾ ਹੋਰ ਸਭ ਖੈਰ ਮੇਰਾ ਅੱਲਾ ਦਾ ਸ਼ੁਕਰ ਹੈ ਮਾਸ਼ਾਅੱਲਾ ਜੀ ਤੁਸੀਂ ਡੰਗਰ ਹਮੇਸ਼ਾ ਤੇ 10 12 15 ਡੰਗਰ ਬੱਚੀਆਂ ਜਾ ਹੋਣੀਆਂ ਤਾਂ ਬੜੀ ਖੂਬਸੂਰਤ ਬੱਚੀਆਂ ਆਨੇ ਤੁਸੀਂ ਬੜੀ ਡਿਮਾਂਡ ਹੈ ਇਹਨਾਂ ਬੱਚੀਆਂ ਦੀ ਤੇ ਆਰ ਮੰਡੀ ਤੇ ਤੁਸੀਂ ਅਚਨੇ ਹੁੰਦੇ ਆਰ ਮੰਡੀ ਦਾ ਆਰ ਮੰਡੀ ਅੱਲਾ ਖੈਰ ਮਤਲਬ ਪਿੱਛਾ ਚੋਖਰ ਮੌਜੂਦ ਹੋਣੇ ਜਾਂ ਵੇ ਖਰੀਦਨੇ ਹੋ ਜੇ ਇਹ ਖਰੀਦਨੇ ਹੋ ਖੁਦ ਜਾ ਅੱਛਾ ਹੁਣ ਜੇ ਤੇ ਤੂੰ ਖਰੀਦਸੋ ਤਾਂ ਫਿਰ ਅਗਲੀ ਬੰਦੀ ਦੇ ਵਧਾਰੇ ਫਿਰ ਆ ਅਗਲੀ ਵਧਾਰੇ ਫਿਰ ਤਾਂ ਨੰਬਰ ਆਪਣਾ ਬੋਲੀ ਜਰੋ 03-44 ਅੱਛਾ 53-34-698-600 ਬਹੁਤ ਸ਼ੁਕਰੀਆ ਭਾਈ ਯਾਸਰ ਜੀ ਤੁਹਾਡਾ ਜੀ ਮੈਂ ਕਹਾਂ ਨੇ ਤੁਸੀਂ ਇੱਕ ਦਿਨ ਵਪਾਰ ਸ਼ੁਰੂ ਕੀਤੇ ਆ ਜਾਂ ਨਹੀਂ ਜੀ ਨਹੀਂ ਇਹਨਾਂ ਕੀਤੇ ਆ ਅੱਛਾ ਇਹ ਡੇਲੀ ਮੰਡੀ ਜਿਸਨੇ ਇਹ ਡੇਲੀ ਤੇ ਤੁਸੀਂ ਪਹਿਲ ਦਫਾ ਹੀ ਆਏ ਹੋ ਮੈਂ ਆਈ ਬੜੇ ਅਰਸੇ ਬਾਅਦ ਆਇਆ ਕੋਈ 2-3 ਸਾਲ ਬਾਅਦ ਆਇਆ ਅੱਛਾ 2-3 ਸਾਲ ਪਹਿਲੇ ਇਸ਼ਨਾ ਹੁਣ ਸੀ ਇਦਾਂ ਦੀ ਮੰਡੀਆਂ ਤੱਕ ਤੱਕ ਵਪਾਰ ਸ਼ੁਰੂ ਕਰੋ ਤੁਸੀਂ ਇਨਸ਼ਾਅੱਲਾ ਸ਼ੁਰੂ ਕਰ ਸਕਾਂਗੇ ਉਧਰੋਂ ਅੰਨੋ ਭਾਰੂ ਦੇ ਇੱਥੇ ਵੇਚੋ ਤੇ ਤੂੰ ਖਰੀਦੀ ਉਧਰ ਕਿਉਂ ਵੇਚੋ ਜਿਵੇਂ ਜ਼ਬਰਦਸਤ ਕਿਸਮ ਦਾ ਬਿਜ਼ਨਸ ਹੈ ਉਹ ਨਹੀਂ ਹੈ ਸ਼ੁਰੂ ਕਰਨਾ ਇਨਸ਼ਾਅੱਲਾ ਹੋਰ ਅਮਨ ਸੁਨੀਆ ਰੋਜ਼ੇ ਕਾਸੇ ਜਾ ਰਹੇ ਹਨ ਬਿਹਤਰੀਨ ਅਲਹਮਦੁਲਿਲਾ ਬਹੁਤ ਅੱਛੇ ਸਭ ਖੈਰ ਮੇਰੀ ਸਭ ਖੈਰ ਬਹੁਤ ਸ਼ੁਕਰੀਆ ਤੁਸੀਂ ਟਾਈਮ ਦਿੱਤਾ ਜੀ ਮਿਹਰਬਾਨੀ ਮਿਹਰਬਾਨੀ15,000 ਹੋਰ ਸਭ ਖੈਰ ਹਾਂਜੀ ਡਾਕਟਰ ਸਾਹਿਬ ਕੀ ਹਾਲ ਹੈ ਠੀਕ ਹੋ ਸੇ ਠੀਕ ਹੈ ਇੱਕ ਆ ਟਿੱਕਾ ਲਾਇਆ ਜੀ ਤੂੰ ਇਸ ਜੀ ਇਹ ਲਾਇਆ ਜੀ ਸੀ ਨਜ਼ਰ ਕਮ ਹੋਇਆ ਬਣਾ ਤਾਂ ਅੱਛਾ ਹਾਂ ਕਿਸੇ ਨੂੰ ਮੁਣੀਆਂ ਹੀ ਜਣਾ ਆਇਆ ਮੁਣੀਆਂ ਹੀ ਜਣਾ ਜੀ ਹਾਂ ਤੇ ਕਿਆ ਵਜ੍ਹਾ ਡਾਕਟਰ ਸਾਹਿਬ ਅਕਸਰ ਜਿੰਨੇ ਵੀ ਫਾਰਮ ਰੱਖੇ ਲੋਕਾਂ ਦਾ ਉਹਨਾਂ ਨੇ ਇਹ ਸ਼ਿਕਾਇਤ ਹੈ ਕਿ ਬੱਕਰੀਆਂ ਬਰਗੋਟ ਜਿਹੜੇ ਮਰੀ ਜਾਣੇ ਨੇ ਬਿਮਾਰ ਹੋ ਜਾਣੇ ਨੇ ਅਸਲ ਗੱਲ ਹੈ ਇਸ ਦਫਾ ਇਹ ਜਿਹੜੀਆਂ ਹੋਣੀ ਨੇ ਕੱਚੇ ਖਣੇ ਨਾ ਬੋਲ ਅੱਛਾ ਜਿਸ ਦੀ ਵਜ੍ਹਾ ਤੇ ਜਨਵਾਰ ਜਿਹੜੇ ਨੇ ਬਿਮਾਰ ਹੋ ਜਾਣੇ ਲੋਕ ਸਾਡੇ ਕੱਚੇ ਮੋਲ ਖਣੇ ਨਾ ਨਾਲ ਇਹ ਜਿਹੜਾ ਨਾ ਇਹ ਨੀਲਾ ਪੱਠਾ ਹੋਣਾ ਇਹ ਇਸੀ ਖੁਸ਼ਕ ਪੱਠਾ ਨਾਲ ਮਿਕਸ ਕਰੀ ਤਾਂ ਦੇਣਾ ਪੈਣਾ ਸਾਰੇ ਲੋਕ ਇਸ ਦੀ ਜ਼ਿੰਮਤ ਨਹੀਂ ਕਰਨੇ ਕਿ ਇਹਨਾਂ ਕੀ ਮਿਹਨਤ ਇਤਨੀ ਕਰੀ ਹੈ ਇਸ ਵਜ੍ਹਾ ਤੇ ਜ਼ਿਆਦਾ ਜਿਹੜੇ ਬਿਮਾਰ ਹੋਣੇ ਇਹ ਡਾਕਟਰ ਸਾਹਿਬ ਦੱਸੋ ਜਿਹੜਾ ਜਿਹੜੀ ਰਾਜਨ ਪੂਰੀ ਬੱਕਰੀ ਹੈ ਜੀ ਜੀ ਉਹ ਇੱਥੇ ਕੀ ਨਹੀਂ ਕਮਜ਼ਾਬ ਉਸ ਨੇ ਕੀ ਵਜ੍ਹਾ ਸਰ ਇਹ ਮੌਸਮ ਨਾਲ ਇਫੈਕਟ ਹੋਣਾ ਨਾ ਜੀ ਹਾਂ ਸਾਡਾ ਮੌਸਮ ਠੰਡਾ ਆ ਠੰਡਾ ਹਾਂ ਹਾਂ ਤਾਂ ਉਹ ਜ਼ਰਾ ਗਰਮ ਇਲਾਕੇ ਹੋਣੀ ਹੈ ਇਸ ਵਜ੍ਹਾ ਤੇ ਉਹ ਕਮਜ਼ਾਬ ਨਹੀਂ ਥਾ ਤੇ ਕਿ ਉਸ ਨੇ ਕਮਜ਼ਾਬੀ ਸੇ ਸਕਿਆ ਮਤਲਬ ਜ਼ਰੇ ਜਿਹੜਾ ਮੌਸਮ ਹੈ ਨਾ ਮੌਸਮ ਕਿ ਜਬ ਤੱਕ ਸਾਡਾ ਉਹ ਗਰਮ ਨਾ ਹੋ ਸੀ ਜਾਂ ਉਸ ਨੇ ਮੁਤਾਬਕ ਨਾ ਹੋ ਸੀ ਉਸ ਵਕਤ ਕਮਜ਼ਾਬ ਨਹੀਂ ਹੋਈ ਸੀ ਹਾਂ ਜਿਸ ਤਰ੍ਹਾਂ ਗਈਆਂ ਗਈਆਂ ਵੀ ਸਾਡੇ ਇੱਥੇ ਜਿੱਦਾਂ ਗਰਮੀ ਹੋਣੀ ਹੈ ਨਾ ਤਾਂ ਉਹ ਇੱਥੇ ਉਹਨਾਂ ਕੀ ਜਿਹੜਾ ਨਾ ਉਹ ਆਉਣੇ ਲੋਕ ਹੈਗੇ ਜਿਸਾ ਮਾਰਨ ਸ਼ੁਰੂ ਹੋਈ ਗਈਆਂ ਕਿਉਂ ਉਹ ਗਰਮੀ ਕੀ ਬਰਦਾਸ਼ਤ ਨਹੀਂ ਕਰੀਏ ਇਹ ਆ
ਬਾਹਰ ਯੂਰਪ ਨਹੀਂ ਹੋਣੀਆਂ ਜ਼ਿਆਦਾਤਰ ਉੱਥੇ ਮੌਸਮ ਠੰਡਾ ਹੋਣਾ ਉਸ ਮੁਤਾਬਕ ਜ਼ਾਰਿਆ ਉਹਨਾਂ ਨੇ ਇਹ ਬਰੀਡ ਹਾਸਿਲ ਹੋਣੀ ਆ ਕਿ ਉਹ ਇਸ ਵਜ੍ਹਾ ਤੋਂ ਉੱਥੇ ਕਮਯਾਬ ਤਾਂ ਬੱਕਰੀਆਂ ਜ਼ਾਰੇ ਇਹ ਬਾਹਰ ਇਲਾਕੇ ਨਹੀਂ ਨਿਸਬਤ ਇੱਥੇ ਹੁਣ ਸਾਡੀਆਂ ਜਿਹੜੀਆਂ ਸਿੰਧੀ ਹਾਂ ਸਿੰਧੀ ਤਾਂ ਜ਼ਾਰੇ ਸਿੰਧੀ ਇੱਥੇ ਬੱਕਰੀ ਸਾਡੀ ਕਮਯਾਬ ਹੈ ਇਹ ਸਿੰਧੀ ਕਮਯਾਬ ਹੈ ਰਾਜਪੂਰੀ ਕਮਯਾਬ ਨਹੀਂ ਇਹ ਨਹੀਂ ਥੜੀ ਹੈ ਕਮਯਾਬ ਸਰ ਤੁਹਾਨੂੰ ਆਪਣਾ ਨੰਬਰ ਬੋਲੀ ਛੋੜੋ 0346 555 10 93 ਤਾਂ ਕਜਾ ਤੁਸੀਂ ਇਹ ਆਹ ਕੀ ਨਾਮ ਸੀ ਗੇਟਾ ਨਾਲ ਹੀ ਹੈ ਜਿਹੜਾ ਮੰਡੀ ਦੇ ਗੇਟ ਆ ਸਾਹਮਣੇ ਤਾਰਕ ਵੈਟਨਰੀ ਸਟੋਰ ਨੂੰ ਗਈ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਤੁਸੀਂ ਟਾਈਮ ਦਿੱਤਾ ਬਹੁਤ ਸ਼ੁਕਰੀਆ ਥੈਂਕ ਯੂ ਖੁਦਾ